ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ ਔਰ 7 ਮਾਰਚ ਦੀਆਂ ਬੜੀਆਂ ਖਬਰਾਂ ਲੈ ਕੇ ਹਾਜ਼ਰ ਹੋ ਲਿਆ। ਔਰ ਵੀਰ, ਪਹਿਲੀ ਖਬਰ, ਕੈਪਟਨ ਦੇਖਦਾ ਰਹਿ ਗਿਆ, ਆਮ ਆਦਮੀ ਪਾਰਟੀ ਵਾਲੇ ਬਾਜੀ ਮਾਰ ਗਏ। ਵਿਧਾਨ ਸਭਾ ਦੇ ਵਿੱਚ ਮੈਂ ਕਾਂਗਰਸ ਗੈਲ ਕਲੂਲਾ, ਵਿਰੋਧੀਆਂ ਨੂੰ ਤਾਂ ਛੱਡੋ, ਆਪਣੇ ਹੀ ਉਹ ਕਹਿ ਲਓ ਕੈਪਟਨ ਨੂੰ ਲਾ ਰਹੇ ਰਗੜੇ। ਨਵੀਆਂ ਗੱਡੀਆਂ ਖਰੀਦਣੇ ਵਾਲੇ ਹੋ ਜਾਓ ਸਾਵਧਾਨ, 25 ਤਰੀਕ ਦੇ ਬਾਅਦ ਥਾਰੇ ਹੀ ਉਹ ਫਾਰਮ ਨਹੀਂ ਭਰ ਹੋਣੇ। ਕੋਰੋਨਾ ਵਾਇਰਸ ਹੈ, ਲੜਨ ਖਾਤਰ ਪੰਜਾਬ ਸਰਕਾਰ ਨੇ ਚੱਕ ਲਿਆ ਬੜਾ ਪੈਰ। ਔਰ ਕੋਰੋਨੇ ਨੂੰ ਖਤਮ ਕਰਨ ਵਾਸਤੇ ਇਹੋ ਕਹਿ ਲਓ ਵੀ ਕਿਆ ਕੁਛ ਹੋ ਰਿਹਾ, ਸੈਕਿੰਡ ਵੇਵ ਇਸ ਤੇ ਦੁਨੀਆ ਡਰ ਗਈ। ਔਰ ਵੀ ਇਸਕੇ ਗੈਲ ਗੈਲ ਕੋਰੋਨੇ ਵਾਇਰਸ ਕਰਕੇ ਬਾਘਾ ਬਾਰਡਰ ਪਾ ਯੋ ਰਿਟ੍ਰੀਟ ਸੈਰੇਮਨੀ ਬੰਦ ਕਰਤੀ। ਔਰ ਅੰਮ੍ਰਿਤਸਰ ਕੇ ਵਿੱਚ ਮੈਂ ਹੜਕੰਪ ਮਚਿਆ, ਜਦ 13 ਬੰਦੇ ਇਟਲੀ ਤੇ ਆ ਕੇ ਉੱਥਾ ਹੋਟਲ ਮੈਂ ਰੁਕੇ। ਯੋ ਅੱਜ ਦੀਆਂ ਬੜੀਆਂ ਖਬਰਾਂ ਵੀਰ, ਹੋਰ ਖਬਰਾਂ ਵੀ ਤੁਹਾਡੇ ਗੱਲ ਕਰਾਂ ਸਾਂਝੀਆਂ, ਪਰ ਪਹਿਲੀ ਬੜੀ ਖਬਰ ਦੇ ਉੱਪਰ ਚੱਲਾਂ ਵੀਰ। ਔਰ ਪਹਿਲੀ ਬੜੀ ਖਬਰ ਯੋ ਨਿਕਲ ਕੇ ਆ ਰਹੀ ਕੋਰੋਨਾ ਵਾਇਰਸ ਕੀ ਵੀਰ, ਕਹਿ ਵੀ ਦੁਨੀਆਂ ਦੇ ਵਿੱਚ ਮਾ ਇਸਕੇ ਲਪੇਟ ਮਾ ਆ ਗਏ ਬਹੁਤ ਬੰਦੇ। ਯੋ ਕਹਿ ਲਓ ਵੀ ਚੀਨ ਵਾਲਿਆਂ ਨੇ ਖਾ ਕਾ ਕੱਛੂ, ਖਾ ਕਾ ਸੱਪ, ਖਾ ਕਾ ਚਮਕੀਦੜ, ਈ ਵੀਰ ਆਪ ਤਾਂ ਬਣ ਗਏ ਗਿੱਦੜ, ਯੋ ਸਾਰੀ ਦੁਨੀਆਂ ਨੂੰ ਵੀ ਗਿੱਦੜ ਬਣਾ ਕੇ ਰੱਖ ਤਿਆ। ਯੋ ਕਹਿ ਲਓ ਉੱਥਾ ਬੰਦੇ 3300 ਮਰ ਗਿਆ, ਔਰ 85 ਤਰ੍ਹਾਂ ਦੇ ਦੇਸ਼ ਜਿਸਕੇ ਵਿੱਚ ਮੈਂ ਯੋ ਵਾਇਰਸ ਭੱਜ ਕੇ ਵੜ ਗਿਆ, ਚੀਨ, ਇਟਲੀ, ਸਾਊਥ ਕੋਰੀਆ, ਇਰਾਨ, ਪੂਰਾ ਸਭ ਤੋਂ ਜ਼ਿਆਦਾ ਬੰਦਿਆਂ ਵਾ ਚੜ ਰਿਹਾ ਯੋ ਯੋ ਜਿਹੜਾ ਵਾਇਰਸ। ਅਮਰੀਕਾ ਕੇ ਸਾਇੰਸਦਾਨ ਯੋ ਟਰੰਪ ਆਇਆ ਤਾ ਇੰਡੀਆ, ਯੋ ਟਰੰਪ ਨੇ ਉੱਥਾ ਜਾ ਕਰੀ ਵੇ ਮੀਟਿੰਗ, ਫੌਜ ਤਿਆਰ ਕਰੋ, ਫੌਜ ਤਿਆਰ ਕਰੋ ਯੋ ਵਾਇਰਸ ਨੂੰ ਖਤਮ ਕਰਨਾ। ਈ ਬੂਥਾ ਜਿਹੜੇ ਉਹ ਬੈਠੇ ਵਿਗਿਆਨੀ ਕਹਿ ਰਹੇ ਵੀਰ ਬਾਤ ਨਿਊ ਕਹਾ ਵੀ ਮੈਂ ਨਾ ਉਹ ਸਰਚ ਕਰਕੇ ਦੇਖਿਆ ਵੀ ਇਸਕਾ ਵੈਕਸੀਨ ਤੋਂ ਤਿਆਰ ਹੋਇਆ ਨਹੀਂ ਹਲੇ, ਵੀ ਰੌਲਾ ਪਾ ਰਹੇ ਕਾ ਬਣ ਗਈ ਦਵਾਈ ਫਲਾਣਾ ਹੋ ਗਿਆ, ਕੁਛ ਨਹੀਂ ਹੋਇਆ ਕਹਾ। ਯੋ ਕਹਿ ਰਹੇ ਵੀਰ ਕਾ ਉਹ ਮੰਨਾ ਵੀ ਉਹ ਜਿਹੜਾ ਵਾਇਰਸ ਕਾ ਗਰਮੀਆਂ ਵਾਂ ਕਾ ਮਰ ਜਾਗਾ, ਸਰਦੀਆਂ ਵਾਂ ਫਿਰ ਖੜਾ ਹੋ ਜਾਏਗਾ, ਯੋ ਕਾ ਸੈਕਿੰਡ ਵੇਵ ਜਿਹੜੀ ਕਾ ਅਮਰੀਕਾ ਵਾਲਿਆਂ ਨੂੰ ਕਾਈਬ ਕਾ, ਜਦ ਗਰਮੀ ਆ ਗਈ ਫਿਰ ਤੋਂ ਕਾ ਮਰ ਜਾਏਗਾ ਠੀਕ, ਜਦ ਸਰਦੀ ਆਵੇਗਾ ਫਿਰ ਸ਼ੁਰੂ ਹੋ ਜਾਏਗਾ ਉਹ ਕੰਮ। ਯੋ ਕਹਿ ਲਓ ਵੀਰ ਤਾਂ ਹੀ ਉਹ ਸਾਇੰਸਦਾਨ ਕਹਿ ਰਹੇ ਵੀਰ ਕਾ ਵੀ ਉਸਕਾ ਕਹਿਰ ਘੱਟ ਜਾਏਗਾ ਗਰਮੀਆਂ ਮਾ, ਕਾ ਗਰਮੀਆਂ ਜਿਸ ਤਰ੍ਹਾਂ ਵੀ ਸਿੰਗਾਪੁਰ, ਆਸਟ੍ਰੇਲੀਆ ਯੋ ਬਹੁਤ ਗਰਮ, ਕਾ ਸਿੰਗਾਪੁਰ ਮਾ ਨਹੀਂ ਬੜਿਆ ਜਾਗਾ, ਕਾ ਦੱਸੋ ਵੀ ਉੱਥਾ ਕਿਉਂ ਨਹੀਂ ਗਿਆ, ਯੋ ਤਾਂ ਗੈਲ ਪਵਾ ਉਸਕੇ ਕਾ ਚੀਨ ਕੇ, ਕਾ ਉੱਥਾ ਗਰਮੀ ਪਵਾ ਬਹੁਤ, ਇਸੀ ਕਰਕੇ ਆਸਟ੍ਰੇਲੀਆ ਨਹੀਂ ਗਿਆ, ਕਾ ਆਸਟ੍ਰੇਲੀਆ ਤੇ ਆਇਆ ਕੋਈ ਬੰਦਾ ਨਿਕਲ ਗਿਆ, ਆਸਟ੍ਰੇਲੀਆ ਦੇ ਵਿੱਚੋਂ ਗਰਮੀ ਬਹੁਤ ਪਵਾ, ਕਾ ਉੱਠਾ ਵੀ ਕੋਈ ਹੈ ਨਹੀਂ ਗਾ ਇਸ ਤਰ੍ਹਾਂ ਕੰਮ। ਯੋ ਤਾਂ ਹੀ ਕਰਾ ਵੀਰ ਯੋ ਕਾ ਠੰਡ ਮਾਗਾ ਘਾਤਕ ਹੋ ਜਾਗਾ, ਇਸੀ ਕਰਕੇ ਯੋ ਇਸ਼ਕੀ ਕੋ ਤੇ ਦਵਾਈ ਪੱਕੀ ਤਿਆਰ ਕਰਨੀ ਪੈਣੀ ਗਾ, ਯੋ ਤਾਂ ਆਮ ਫਲੂ ਕੀ ਤਰ੍ਹਾਂ ਗਰਮੀਆਂ ਮੈਂ ਠੀਕ ਹੋ ਜਾਏਗਾ, ਜਰਾ ਫਲੂ ਹੋ ਜਾ ਕਿਸੇ ਨੂੰ ਦਵਾਈ ਦਿਓ ਠੀਕ, ਕਾ ਵੀ ਵੈਕਸੀਨ ਬਣਾਉਣੀ ਪਵੇਗੀ ਤਾਂ ਲੋਟ ਆਵੇ, ਨਹੀਂ ਤਾਂ ਕਾ ਵੀ ਉਹੀ ਕੰਮ ਹੋਵੇਗਾ, ਨਹੀਂ ਫਿਰ ਔਖਾ ਹੋ ਜਾਵੇ। ਔਰ ਵੀਰ ਯੋ ਕਹਿ ਲਓ ਵੀ ਕੋਰੋਨਾ ਵਾਇਰਸ ਕਰਕੇ ਉੱਥਾ ਬਾਗੇ ਬਾਰਡਰ ਵਾ 25,000 ਬੰਦਾ ਜਾ ਹਰ ਰੋਜ਼ ਉੱਥਾ ਝੰਡਾ ਉਤਰਾ ਝੰਡਾ ਚੜਾ, ਯੋ ਰਿੰਗ ਯੋ ਕਹਿ ਲਓ ਵੀ ਯੋ ਰਿਟ੍ਰੀਟ ਸੈਰੇਮਨੀ ਉਹ ਬੰਦ ਕਰਤੀ ਵੀਰ, ਇਵ ਵਾ ਬੰਦ ਇਸ ਕਰਕੇ ਕਰੀ ਕਾ ਵੀ ਕੋਰੋਨਾ ਵਾਇਰਸ ਕਰ, ਯੋ 18 ਬਾਰਡਰ ਕੇ ਪਰ ਬੰਦੇ ਬੈਠੇ ਹੋ ਉੱਧਰ 25,000 ਇੱਧਰ 25,000 ਸਾਂ ਇੱਕ ਵਾਰ ਬਾਹਰ, 25,000 ਸਾਂ ਇੱਕ ਵਾਰ ਅੰਦਰ, ਯੋ ਕਹਿ ਲਓ ਕਿਆ ਪਤਾ ਪਾਕਿਸਤਾਨ ਵਾਲੇ ਪਾਸੇ ਕਿਸੇ ਨੂੰ ਹੋਇਆ ਵਾ ਹੋਵੇ ਕੋਰੋਨਾ ਵਾਇਰਸ, ਉੱਧਰ ਦੇ ਗਾ ਇੱਧਰ ਨੂੰ ਆ ਗਿਆ ਫਿਰ, ਇਸੀ ਕਰਕੇ ਬੰਦ ਕਰੋਗਾ ਯੋ, ਇਸੀ ਕਰਕੇ ਵੀਰ ਇਬ ਕਾ BSF ਕੇ ਜਿਹੜੇ ਜਵਾਨ ਮਾਹੀ ਉੱਥਾ ਪਰੇਡ ਦੇਖ ਸਕਾਂ। ਔਰ ਵੀਰ ਯੋ ਕਹਿ ਲਓ ਵੀ ਇਸਕੇ ਉੱਪਰ ਪੂਰੀ ਤਰ੍ਹਾਂ ਪਾਬੰਦੀ ਲਾਤੀ ਕਾ ਵੀ ਕੋਈ ਉੱਥਾ ਬੰਦਾ ਜਾਏਗਾ ਨਹੀਂ, ਆ DC ਨੇ ਯੋ ਐਲਾਨ ਕਰਿਆ ਗਾ ਵੀਰ ਕੋਈ ਕਾ ਇਸ ਤਰ੍ਹਾਂ ਕਾ ਆਪਾਂ ਨੇ ਪ੍ਰੋਗਰਾਮ ਰੱਖਣਾ ਨਹੀਂ ਗਾਊਰਾ। ਔਰ ਚੀਨ ਦੇ ਵਿੱਚ ਵਾ ਯੋ ਬੰਦੇ ਬਹੁਤ, 3300 ਬੰਦਾ ਮਰ ਗਿਆ ਔਰ 80,552 ਯੋ ਜਿਹੜੇ ਬੰਦੇ ਦਾਖਲ ਕਰੇ ਵੇ ਹਸਪਤਾਲਾਂ ਵਾ, ਇਹਦੀ ਦਵਾਈ ਚੱਲ ਰਹੀ, ਔਰ ਭਾਰਤ ਮਾ 28 ਬੰਦੇ ਫੜ ਲਏ ਤੱਕ। ਯੋ ਚੀਨ ਦੇ ਵਿੱਚ ਵਾ ਯੋ ਕੋਰੋਨਾ ਵਾਇਰਸ ਬਹੁਤ ਗੋਲੀ ਵਾਂਗੂ ਜਾ ਰਿਹਾ ਭੱਜਿਆ, ਔਰ ਯੋ ਕਹਿ ਲਓ ਵੀ ਇਸੀ ਕਰਕੇ ਕਹਾ ਵੀ ਯੋ ਚੀਨ ਵਾਲੇ ਕਰੀ ਜਾ ਕੋਈ ਨਾ ਕੋਈ ਜੰਬ ਕੱਢੀ ਜਾ, ਪਹਿਲਾਂ ਯੋ ਨਬੋਲਾ ਜਿਹਾ ਕੱਢਿਆ ਤਾ, ਇਹਨਾਂ ਨੂੰ ਨਬੋਲੇ ਜੇ ਮਤ ਵੀ ਆ ਗਿਆ ਤਾ, ਕਾਫੀ ਨਬੋਲਾ ਕਾਫੀ ਪਾਸਾ ਪਹੁੰਚ ਗਿਆ, ਪਰ ਯੋ ਤਾਂ ਨਬੋਲੇਗਾ ਵੀ ਬਾਪ ਕੱਢਿਆ ਹੀ ਵੀ ਇਹਨਾਂ ਨੇ ਪਤਾ ਨਹੀਂ ਕਿੱਧਰ ਤੇ ਲਿਆਏ ਕੱਢ ਗਾ, ਯੋ ਕੱਲ੍ਹ ਪਤਾ ਦੁਨੀਆ ਕਾ ਵਿੱਚੋਂ ਛੱਡਣ ਨੂੰ ਫਿਰੇ ਆਪਣੇ ਘਰਾਂ ਹੀ ਛੱਡ ਤਿਆ, ਯੋ ਕੰਮ ਹੋ ਗਿਆ ਵੀਰ ਇਸ ਯੋ ਕਹਿ ਸਕਾਂ, ਕਿਉਂਕਿ ਵੀਰ ਸਾਰੇ ਮੁਲਕ ਆਪਣੇ ਆਪ ਨੂੰ ਬਹੁਤ ਪਾਵਰਫੁੱਲ ਬਣਨੇ ਦੇ ਚੱਕਰ ਵਾਂ, ਕੋਈ ਦੇਖ ਲਿਓ ਰਸਾਇਣਕ ਹਥਿਆਰ ਬਣਾ ਰਿਹਾ, ਕੋਈ ਜੈਵਿਕ ਹਥਿਆਰ ਬਣਾ ਰਿਹਾ, ਕਿਆ ਪਤਾ ਯੋ ਚੀਨ ਵਾਲਿਆਂ ਨੇ ਵੀ ਬਣਾਇਆ ਇਹ ਹੋਵੇ ਵੀ ਚੱਲ ਹੋਰ ਮੁਲਕਾਂ ਵਾ ਗੇਰਦੇ ਕਰੇਂਗੇ। ਚਲੋ ਖੈਰ ਯੋ ਧਿਆਨ ਨਾਲ ਦੇਖ ਲਿਓ, ਸੁਣ ਲਿਓ ਲਾਡੇ ਕੀ ਬਾਤ, ਜੇ ਥਾਰੇ ਵਾ ਕੋਰੋਨਾ ਆ ਗਿਆ ਤਾਂ ਫੜ ਲਿਓ ਮੈਨੂੰ,
ਹੱਥਾਂ ਨੂੰ ਵਾਰ ਵਾਰ ਧੋ, ਪਾਣੀ ਗੈਲ ਧੋ ਲਓ, ਹੋ ਸਕੇ ਤੋ ਸੈਨੇਟਾਈਜ਼ਰ ਗੈਲ ਹੱਥ ਧੋ ਕਹਾ, ਔਰ ਕਿਸੇ ਨਾਲ ਹੱਥ ਨਾ ਮਿਲਾਓ, ਜਿਹੜਾ ਆ ਰਿਹਾ ਹੱਥ ਮਿਲਾਉਣ ਉਸ ਸਤਿ ਸ਼੍ਰੀ ਅਕਾਲ ਕਰ ਦਿਓ, ਨਮਸਕਾਰ ਕਰ ਦਿਓ, ਵੀ ਦੂਰ ਤੇ ਕਹਿ ਦਿਓ ਕਰੋਨੇ ਸਤਿ ਸ਼੍ਰੀ ਅਕਾਲ। ਇਹੋ ਵੀਰ ਜੀ, ਕੋਈ ਖੰਘ ਰਿਹਾ, ਛਿੱਕਾ ਮਾਰ ਰਿਹਾ, ਇਹੋ ਡਿਸਪੋਜਲ ਟਿਸ਼ੂ ਦਾ ਇਸਤੇਮਾਲ ਕਰੋਗਾ, ਇਸਤੇਮਾਲ ਕਰਕੇ ਟਿਸ਼ੂ ਨੂੰ ਸੁੱਟ ਦਿਓਗਾ, ਇਹਦੇ ਬਾਅਦ ਫਿਰ ਉਸਨੂੰ ਕਹਾ ਹੱਥ ਧੋਗਾ। ਜੇ ਥਾਰੇ ਵਾ ਟਿਸ਼ੂ ਹੈ ਨਹੀਂ ਵੀਰ, ਫਿਰ ਖੰਘੋ, ਖੰਘ ਰਹੇ ਤਾਂ ਬਾਂਹ ਕਰ ਲਿਓ ਮੂੰਹ ਕੇ ਮੂਹਰੇ ਕਹਾ, ਇਸਨੂੰ ਰੋਕੋਗਾ, ਬਾਹਰ ਤੇ ਨਾ ਜਾ, ਜੋ ਹਵਾ ਮਾ ਨਾ ਜਾਓਗਾ, ਛਿੱਕਾ ਮਾਰੋ, ਪਰਹੇਜ਼ ਕਰੋ। ਔਰ ਬਿਨਾਂ ਹੱਥ ਧੋਏ ਅੱਖਾਂ ਨੱਕ ਔਰ ਮੂੰਹ ਨੂੰ ਨਾ ਕਹਾ ਬਾਰ ਬਾਰ ਟੱਚ ਕਰੋ। ਬਿਮਾਰ ਲੋਕ ਜਿਹੜੇ ਹਸਪਤਾਲਾਂ ਪਏ, ਇਹਨਾਂ ਦੇ ਬਚੋ, ਇਹਨਾਂ ਦੇ ਜਾਗਾ, ਜੋ ਬੁੜੀਆਂ ਚਲੇ ਜਾਂ ਉਹ ਤਾਂ ਸੰਗਤਰੇ ਕੇਲੇ ਲੇਗਾ ਜਾਗਾ, ਹਸਪਤਾਲਾਂ ਬਹਿ ਜਾਗਾ, ਡੇਰੇ ਲਾ ਕੇ ਉੱਥੇ ਰਜਾਈਆਂ ਦਰੀਆਂ ਵਿਛਾ ਕਾ, ਖਾਏ ਪੁੱਛਣ ਖਬਰ ਲੈਣਾ ਛੋਕਰੇ ਕੀ। ਔਰ ਇਹੋ ਕਹਾ ਇਸ ਚੀਜ਼ ਨੂੰ ਛੱਡੋ, ਕਹਾ ਜਿਹੜਾ ਹੈ ਵਿਚਾਰਾ ਔਖਾ ਉਹਨੂੰ ਬੈਠਣ ਦਿਓ ਉੱਥਾ, ਬਾਕੀ ਉਈ ਕਹਾ ਲੰਬੜਦਾਰ ਵੀ ਤੁਰੀ ਫਿਰਿਆ ਉੱਥਾ, ਇਹੋ ਬੰਦ ਕਰੋ। ਜਾਨਵਰਾਂ ਦੇ ਸੰਪਰਕ ਤੇ ਬਚੋ ਥੋੜ੍ਹਾ ਜਿਹਾ, ਪਾਲਤੂ ਜਾਨਵਰ ਜਿਹੜੇ ਘਰਾਂ ਮਾਂ ਰੱਖੇ ਹੋਏ, ਸਾਫ਼ ਸਫਾਈ ਦਾ ਧਿਆਨ ਰੱਖੋ ਇਨਗਾ, ਔਰ ਆਂਡੇ ਮੀਟ ਖਾਣ ਤੇ ਪਰਹੇਜ਼ ਕਰੋ, ਔਰ ਹੋ ਸਕੇ ਜੇ ਖਾਣੇ ਫਿਰ ਜੇ ਥਾਰੇ ਲੱਗ ਰਿਹਾ ਡਾਂ ਬਲ ਰਿਹਾ ਫਿਰ ਇਹਨੂੰ ਪਕਾ ਕਾ ਖਾਓ ਚੰਗੀ ਤਰ੍ਹਾਂ, ਇਹ ਉਹ ਖਰੇ। ਔਰ ਉੱਥਾ ਵੀਰ ਅੰਬਰਸਰ ਦੇ ਵਿੱਚ ਮੈਂ ਭਾਜੜਾ ਪੈ ਗਿਆ, ਪੁਲਿਸ ਵਾਲੇ ਟੈਂਪੂ ਭਰ ਕੇ ਪਹੁੰਚ ਗਏ ਹਸਪਤਾਲ, ਨਾ ਹਸਪਤਾਲ ਨੇ ਵੀਰ, ਇਹ ਉੱਥਾ ਪਹੁੰਚ ਗਏ, ਇਹ ਕਿੱਥਾ, ਇਹ ਹੋਟਲ ਦੇ ਵਿੱਚ 13 ਬੰਦਿਆਂ ਦਾ ਗਰੁੱਪ ਵੀਰ, ਦਿੱਲੀ ਤੇ ਚੰਡੀਗੜ੍ਹ, ਚੰਡੀਗੜ੍ਹ ਤੇ ਅੰਬਰਸਰ ਪਹੁੰਚ ਗਿਆ ਵੀਰ, ਪਤਾ ਹੀ ਨਹੀਂ ਲੱਗਿਆ ਇਹਨਾਂ ਨੂੰ। ਔਰ ਅੰਬਰਸਰ ਦੇ ਨੇੜੇ ਜਾ ਕੇ ਹੋਟਲ ਮੈਂ ਰੁਕ ਗਏ, ਔਰ ਇਟਲੀ ਤੇ ਜੋ ਗਰੁੱਪ ਆਇਆ, ਔਰ ਪੁਲਿਸ ਵਾਲੇ ਹੱਥਾਂ ਪੈਰਾਂ ਪੈ ਗਈ, ਔਰ ਪੁਲਿਸ ਵਾਲਿਆਂ ਨੇ ਜੋ ਸਿਹਤ ਵਿਭਾਗ ਵਾਲੇ ਬੰਦੇ ਚੱਕੇ, ਔਰ ਹੋਟਲ ਘੇਰ ਲਿਆ ਜਾ ਕੇ ਚੈਕਿੰਗ ਕਰੀ, ਔਰ ਜਿੱਥੇ ਉੱਥਾ ਜਿਤਨੇ ਬੰਦੇ ਰੁਕੇ ਵੀ ਤਾਂ ਹੋਟਲ ਦੇ ਵਿੱਚ ਸਾਰੇ ਮੁਲਾਜ਼ਮ ਮਾਸਕ ਪਾਏ, ਮੂੰਹ ਬੰਨ ਤੇ ਸਾਰਿਆਂ ਕੇ, ਯਾਰ ਪੁਲਿਸ ਵਾਲਿਆਂ ਨੇ ਸਾਰਿਆਂ ਦਾ ਵੀਰ ਖੂਨ ਕੱਢਿਆ ਵੀਰ, ਉੱਥਾਂ ਚੈੱਕ ਕਰਿਆ ਵੀ ਉਹ ਕੁਝ ਕਰੋਨਾ ਵਾਇਰਸ ਤਾਂ ਨਹੀਂ, ਆ ਗਏ ਚੀਨ ਮੈਂ ਬਹੁਤ ਉੱਥਾਂ ਇਟਲੀ ਵਿੱਚ ਬਹੁਤ ਹੋ ਰਿਹਾ ਵੀਰ ਕਰੋਨਾ ਵਾਇਰਸ, ਹਰ ਪਤਾ ਨਹੀਂ ਵੀਰ ਜਦ ਮਾਰਿਆ ਪੁਲਿਸ ਵਾਲਿਆਂ ਛਾਪਾ ਕਈ ਵਿੱਚ ਵਿਚਾਰੇ ਮਹਾਤੜ ਵੀ ਦੇ ਬਹੁਤ ਡਰ ਕੇ ਵੀ ਪਤਾ ਨਹੀਂ ਛਾਪਾ ਹੀ ਪੈ ਗਿਆ ਵੀਰ, ਇਹ ਕਹਿ ਲਓ ਵੀ ਜੇ ਕਰੋਨੇ ਕਰਕੇ, ਇਹ ਕਹਿ ਲਾ ਵੀ ਉਹ ਵਿਚਾਰੇ ਕਈ ਵੀ ਚੰਗੇ ਵੀ ਕਈ ਮਾੜੇ ਸਭ ਚੱਕ ਲਏ ਪੁਲਿਸ ਵਾਲਿਆਂ ਵੀਰ, ਖੂਨ ਚੈੱਕ ਕਰਿਆ ਸਾਰਿਆਂ ਦਾ ਵੀਰ, ਇਹ ਬਕਰ ਜਿਹੜੇ ਬਾਹਰਲੇ ਮੁਲਕਾਂ ਦੇ ਬੰਦੇ ਆ ਰਹੇ ਇਹਨਾਂ, ਔਰ ਜਿਹੜੇ ਸ਼ਰਧਾਲੂ ਜਾ ਇਹਨਾਂ ਸਕਰੀਨਿੰਗ ਕਰ ਰਹੇ ਵੀ ਚੈੱਕ ਕਰੋ ਚੰਗੀ ਤਰ੍ਹਾਂ, ਮਸ਼ੀਨਾਂ ਮਸ਼ੂਨਾਂ ਲਾ ਕੇ ਆਣਗੇ ਵੀ ਕਿਤੇ ਅੰਦਰ ਦੇ ਕੋਈ ਨਿਕਲ ਤੋਂ ਨਹੀਂ ਲਿਆ ਕੁਛ। ਔਰ ਇਸੀ ਕਰਕੇ ਵੀਰੇ ਉਹ ਕਹਿ ਲਓ ਵੀ ਪੰਜਾਬ ਸਰਕਾਰ ਨੇ ਬਹੁਤ ਸਖਤੀ ਕਰਦੀ, ਕੱਲ੍ਹ ਉੱਥਾ ਮੈਡੀਕਲ ਟੀਮਾਂ ਛੱਡੀਆਂ ਪੰਜਾਬ ਦੇ ਵਿੱਚ, ਕਹਾ ਵੀ ਜਾ ਕੇ ਆਓ ਉੱਥਾ ਤੂੰ ਸੈਨੀਟਾਈਜ਼ਰ ਔਰ ਮਾਸਕ ਦਾ ਰੇਟ ਚੱਕਤਾ, ਮਹਿੰਗਾ ਕਰਤਾ ਕਹਾ ਜੀ ਮਹਿੰਗਾ ਮਾਰੇ ਉਰਾ, ਇਹ ਕਹਿ ਲਓ ਵੀ ਮੈਡੀਕਲ ਵਾਲਿਆਂ ਨੂੰ ਮੌਜਾਂ ਲੱਗ ਗਈਆਂ, 2 ਰੁਪਏ ਵਾਲੀ ਚੀਜ਼ 10 ਰੁਪਿਆਂ ਵੇਚ ਰਹੇ ਵਾ, ਉੱਥਾ ਗਏ ਕੱਲ ਛਾਪਾ ਮਾਰਿਆ ਕਈ ਬੰਦੇ ਚੱਕੇ, ਇਹਨਾਂ ਨੇ ਕਹਾ ਵੀ ਥਾਰਾ ਦਿਮਾਗ ਖਰਾਬ, ਇਹੋ ਜੇ ਸਾਰੇ ਜੋ ਲਾਵੇਂਗੇ ਤਾਂ ਹੀ ਬਚੇਗੇ, ਜੇ ਥਾਨੂੰ ਹੋ ਗਿਆ ਫਿਰ ਆਹ ਪੈਸੇ ਲੈ ਜਾ ਛਾਤੀ ਪਰ ਰੱਖਾ, ਇਹੋ ਇਸੀ ਕਰਕੇ ਵੀਰ ਕਰੋਨੇ ਵਾਇਰਸ ਨੂੰ ਜੋ ਨਜਿੱਠਣ ਖਾਤਰ ਹੀ ਵਾ ਬਲਵੀਰ ਜਿਹੜਾ ਉਹ ਸਿਹਤ ਮੰਤਰੀ ਜੋ ਕਹਿ ਰਿਹਾ ਵੀਰ, ਕਹਾ ਜਿਹੜੇ ਦਫ਼ਤਰਾਂ ਮਾ ਇਹ ਅੰਗੂਠਾ ਲਾ ਕੇ ਹਾਜ਼ਰੀ ਲਾ ਹਾਂ, ਬੰਦ ਕਰੋ ਕਹਾ ਅੰਗੂਠੇ ਕਾਠੇ ਲਾਣੇ, ਕਿਸੇ ਨੇ ਕੋਈ ਅੰਗੂਠਾ ਕਾਠਾ ਲਾ, ਬਾਇਓਮੈਟ੍ਰਿਕ ਇਲੈਕਟ੍ਰਿਕ ਬਾਇਓਮੈਟ੍ਰਿਕ ਹਾਜ਼ਰੀ ਕਹਾ ਬੰਦ ਕਰੋ ਕਹਾ, ਇਸ ਨੂੰ ਪਾਬੰਦੀ ਲਾ ਦੀ ਇਸਕੇ ਉੱਪਰ ਵੀਰ, ਔਰ ਪੁਰਾਣੀ ਔਰ ਰਜਿਸਟਰ ਮਾ ਹਾਜ਼ਰੀ ਲਾਓ ਜਾ ਕਹਾ, ਚੁੱਪ ਕਰ ਕਾ ਕਹਾ ਕਿਸੇ ਨੂੰ ਲੋੜ ਨਹੀਂ ਉਂਗਲੀ ਲਾਣੇ ਕੀ, ਕਰੋਨੇ ਵਾਇਰਸ ਤੇ ਬਚੋ, ਛਾਤੀ ਯਾਰ ਇਹ ਕਹਿ ਲਓ ਸਾਹ ਕੇ ਰੋਕਾਂਗੇ ਡਾਕਟਰ, ਇਹਨਾਂ ਨੇ ਕਿਹਾ ਵੀ ਸਾਵਧਾਨੀ ਵਰਤੋ, ਭੀੜ ਭੜਾਕੇ ਵਾਲੇ ਇਲਾਕਿਆਂ ਮਾ ਨਾ ਜਾਓ, ਉੱਥਾ ਜਾਗਾ ਜੇ ਬੜ ਗਿਆ ਵਾਇਰਸ ਫਿਰ ਦੇਖੇਗਾ ਹੱਥ ਲਾ ਲਾਗਾ। ਪੰਜਾਬ ਸਰਕਾਰ ਨੇ ਇਹ ਕਹਾ ਵੀ ਜਿਹੜੇ ਬਾਹਰਲੇ ਮੁਲਕਾਂ ਤੇ ਆ ਰਹੇ ਬੰਦੇ ਇਹਨਾਂ ਨੂੰ ਕਹਾ ਚੰਗੀ ਤਰ੍ਹਾਂ ਚੈੱਕ ਕਰੋ, ਬੰਨ ਕੇ ਰੱਖੋ ਇਹਨਾਂ ਨੂੰ। ਔਰ ਇਸਕੇ ਗੱਲ ਗੱਲ ਵੀਰ ਕੋਵਿਡ-19 ਗੱਲ ਨਜਿੱਠਣ ਵਾਸਤੇ ਸੂਬੇ ਨੇ ਜ਼ਿਆਦਾ ਤਿਆਰੀਆਂ ਕਰ ਲਈਆਂ ਪੂਰੀਆਂ, ਔਰ ਵੀਰ ਇਸਕੇ ਗੱਲ ਗੱਲ ਕੰਟਰੋਲ ਰੂਮ ਤਿਆਰ ਕਰਤਾ, ਟੈਲੀਫੋਨ ਵੀ ਦਿਆ ਇੱਕ, ਨੋਟ ਕਰ ਲਿਓ 88720 9929 ਨੰਬਰ ਟੈਲੀਫੋਨ ਮਾਰ ਦਿਓ ਗੱਲ ਗੱਲ ਜੇ ਕੋਈ ਲੱਭੇ ਬੰਦਾ ਸਾਨੂੰ ਇਸ ਤਰ੍ਹਾਂ ਦਾ। ਔਰ ਬਲਵੀਰ ਕਹਿ ਰਿਹਾ ਸਿਹਤ ਮੰਤਰੀ ਕਹਾ 52 ਬੰਦੇ ਫੜੇ ਤੇ ਕਹਾ 43 ਮੈਡੀਕਲ ਟੈਸਟ ਨੈਗੇਟਿਵ ਆਇਆ, ਕਹਾ 9 ਹੋਰ ਸੱਕੀ ਬੰਦੇ ਚੱਕ ਲਏਗਾ 6 ਮਾਰਚ ਨੂੰ, ਕੱਲ੍ਹ ਆਉਣਾ ਇਹਦਾ ਕੱਲ੍ਹ ਆਇਆ ਹੋਣਾ ਵੀਰ ਕਾ ਟੈਸਟ ਕੀ ਰਿਪੋਰਟ। ਔਰ ਕਹਿ ਰਿਹਾ 70,000 ਬੰਦਿਆਂ ਦੀ ਜਾਂਚ ਕਰ ਲਈਗਾ ਮਾਨੇ ਤੋਂ ਕਹਾ, ਔਰ 650 ਕਹਾ ਬੈੱਡ ਤਿਆਰ ਕਰੇ ਬਨੂੜ ਕੇ ਗੈਲ ਕਹਾ ਗਿਆਨ ਸਾਗਰ ਹਸਪਤਾਲ,
ਉੱਥਾ 30 ਬੈੱਡ ਤਿਆਰ ਕਰ ਦੇਗਾ, ਜੇ ਕੋਈ ਬੰਦਾ ਆ ਵੀ ਗਿਆ ਚੱਕ ਉੱਥਾ ਫਿੱਟ ਕਰ ਦੇਗੇ ਬੰਦੇ ਨੂੰ, ਬੰਦਾ ਖੁੱਲਾ ਗਾ ਪ੍ਰਬੰਧ ਕਰ ਲਿਆ ਬਾਨੇ, ਪੈਸੇ ਕਰ ਲਏ ਇਕੱਠੇ, ਕੋਈ ਬੰਦਾ ਗਾ ਇਸ ਤਰ੍ਹਾਂ ਵੀ ਜਾ ਕਿਤਰਾ ਜਾਏਗਾ ਕਲੋਲੇ ਵਰਸ ਕੇ ਵਿੱਚ ਮਾਂ। ਔਰ ਵੀ ਨਵੀਂ ਖਬਰ ਜੇ ਸੁਣ ਲਿਓ, ਜਿਹਨਾਂ ਨੇ ਨਵੀਂ ਗੱਡੀਆਂ ਖਰੀਦਣੀਆਂ, ਜੋ ਕਹਿ ਰਹੇ ਵੀ ਕਾਰ ਖਰੀਦਣੀ ਸੁਣ ਲਿਓ ਧਿਆਨ ਗੱਲ, ਸਟੇ 4 ਵਾਹਨ ਜਿਹੜੇ ਗੱਡੀਆਂ ਜੋ ਰਜਿਸਟਰੇਸ਼ਨ ਕਰਾਉਣਗੀ, ਜੋ ਫਾਈਲ ਜਮ੍ਹਾਂ ਕਰਾਉਣਗੀ, ਆਖਰੀ 25 ਤਰੀਕ ਕਰਤੀ ਕੈਪਟਨ ਸਰਕਾਰ ਨੇ, ਕਹਾ ਵੀ 31 ਮਾਰਚ ਤੋਂ ਬਾਅਦ ਭਾਰਤ ਸਟੇ 4 ਕਿਆ ਗੱਡੀਆਂ ਦਾ ਰਜਿਸਟਰ ਨਹੀਂ ਕਰਨੀਆਂ ਬਾਨੀਆਂ, ਬਾਅਦ ਮਾਰ ਰੌਲਾ ਪਾਵੇ ਮਾਰੀ ਗੱਡੀ ਰਜਿਸਟਰਡ ਹੋਈ ਆਪਾਂ ਨਹੀਂ ਕਰਦੇ ਗਾ ਫਿਰ। ਆ ਸਟੇਟ ਟਰਾਂਸਪੋਰਟ ਕਮਿਸ਼ਨ ਪੰਜਾਬ ਨੇ ਜੋ ਹਦਾਇਤਾਂ ਦਈਆਂ ਵੀ ਅਪ੍ਰੈਲ ਅਤੇ ਭਾਰਤ ਸਟੇ 4 ਗੱਡੀਆਂ ਜਿਹੜੀਆਂ ਜੋ ਰਜਿਸਟਰੇਸ਼ਨ ਨਹੀਂ ਕਰਨੀਆਂ, ਭਾਰਤ ਸਟੇ 4 ਵੈਰੀਅੰਟ ਗੱਡੀਆਂ ਜਿਹੜੀਆਂ ਜੋ 25 ਮਾਰਚ ਤੱਕ ਕਹਾ ਵੀ ਫਾਈਲਾਂ ਜਮ੍ਹਾਂ ਕਰਕੇ ਇਸ ਤਰ੍ਹਾਂ ਗੱਡੀਆਂ ਨੂੰ ਜੋ ਰਜਿਸਟਰੇਸ਼ਨ 31 ਮਾਰਚ ਤੱਕ ਮੁਕੰਮਲ ਕਰ ਦੇਂਗੇ। ਔਰ ਸਰਕਾਰ ਨੇ ਸਪਸ਼ਟ ਕਰਿਆ ਗਾ ਵੀ 21 ਮਾਰਚ ਨੂੰ ਜੋ ਕਹਿ ਲਓ ਵੀ ਦਫ਼ਤਰ ਖੁੱਲੇਗਾ, ਜਿਸ ਦਾ ਮਕਸਦ 25 ਮਾਰਚ ਤੋਂ ਬਾਅਦ ਕਾ ਮੁਕੰਮਲ ਮਿਤੀ ਦਾ, ਜੇ ਕੋਈ ਲੰਘ ਗਈ ਗਾ ਫਿਰ ਕੋਈ ਕਹਿ ਰਿਹਾ ਜੀ ਉਹ ਕਰ ਲਿਓ MLA ਗੱਲ ਗੱਲ, ਕੋਈ ਕਹਿ ਰਿਹਾ ਜੀ ਉਹ ਮਾਰੀ ਸੁਣੋ ਬਾਤ ਇਤਰਾਜ਼, ਉਹ ਕਿਸੇ ਗੱਲ ਨਹੀਂ ਸੁਣਨੀ ਮਾਨੇ ਕਹਾ, ਸਾਰੀ ਗੱਡੀ ਰਜਿਸਟਰ ਹੋਵੇ ਨਾ ਹੋਵੇ ਮੈਨੂੰ ਕੋਈ ਮਤਲਬ। ਔਰ ਉੱਧਰ ਵੀਰ ਜੋ ਵਿਧਾਨ ਸਭਾ ਦੇ ਵਿੱਚ ਮੈਂ ਕੈਪਟਨ ਦੇ ਉੱਪਰ ਜੋ ਕਹਿ ਲਓ ਵੀ ਵਿਰੋਧੀਆਂ ਨੇ ਤਾਂ ਕਿਹਾ ਮਾਰਨੇ ਬੜੇ ਗੋਲੇ, ਉਹ ਆਪਣੇ ਬੰਦੇ ਨਹੀਂ ਹਟ ਰਹੇ ਵੀਰ, ਰਾਜਾ ਆਇਆ ਨਹੀਂ ਕੱਲ੍ਹ ਬਗੈਰ ਹਾਜ਼ਰ ਤਾਂ ਉੱਥਾ, ਉਹ ਕਹਿ ਲਓ ਵੀਰ ਅਮਰਿੰਦਰ ਦੇ ਉੱਪਰ ਜੋ ਹਮਲਾ ਕਰ ਰਿਹਾ, ਅਮਰਿੰਦਰ ਰਾਜਾ ਬੜਿੰਗ ਪ੍ਰਗਟ ਬਰਮਜੀਤ ਸੁਖਜਿੰਦਰ ਦਾ ਵਾ, ਇਸਨੇ ਆਪਣੀ ਸਰਕਾਰ ਪਰ ਹਮਲਾ ਕਰਤਾ, ਜੋ ਸਰਕਾਰ ਨੂੰ ਕਟਹਿਰੇ ਮੈਂ ਖੜਾ ਕਰ ਲਿਆ ਵੀਰ, ਆਪਣੀ ਸਰਕਾਰ ਦਾ ਮਜ਼ਾਕ ਬਣਾ ਕੇ ਰੱਖਤਾ। ਸ਼੍ਰੋਮਣੀ ਅਕਾਲੀ ਦਲ ਕੇ ਬੰਦੇ ਤੋਂ ਕਹੇ ਘੇਰੇ ਘੇਰ ਰਹੇ ਤੇ, ਜੋ ਜਿੱਥਾ ਜੋ ਗੁਰਪ੍ਰੀਤ ਕਾਂਗੜ ਖੁਰਾਕ ਮੰਤਰੀ ਨੂੰ, ਭਾਰਤ ਭੂਸ਼ਣ ਨੂੰ, ਬਲਵੀਰ ਸਿੱਧੂ ਨੂੰ, ਜੋ ਕਹਿ ਲਓ ਵੀਰ ਹੋਰ ਕੋਈ ਨਹੀਂ ਛੱਡਿਆ, ਸਭ ਆਏ ਉਹ ਹਮਲੇ ਛੱਡ ਰਹੇ ਵੀਰ, ਆਮ ਆਦਮੀ ਪਾਰਟੀ ਵਾਲੇ ਜੋ ਕਹਿ ਲਓ ਵੀ ਜੋ ਵੀ ਹਟ ਨਹੀਂ ਰਹੇ ਵੀ, ਉਹ ਵੀ ਖਿੱਚੀ ਜਾ ਰਹੇ ਕੰਮ, ਜੋ ਕਹਿ ਲਓ ਰਾਜੇ ਵਾਸਤੇ ਮੁਸ਼ਕਿਲ ਹੋ ਗਈ ਬਹੁਤ ਬੜੀ। ਔਰ ਉੱਧਰ ਰਾਜੇ ਨੇ ਤਾਂ ਵਾਈਟ ਪੇਪਰ ਜਾਰੀ ਕਰਿਆ ਨਹੀਂ, ਪਾਰਟੀ ਵਾਲਿਆਂ ਨੇ ਵਿਜ਼ਨ ਡਾਕੂਮੈਂਟ ਕੱਢ ਕੇ ਬਾਹਰ ਰੱਖਤਾ, ਕਹਾ ਵੀ ਉਹ ਪੋਲ ਖੋਲ੍ਹ ਕੇ ਰੱਖ ਦੇਗਾ ਵੀ ਰਾਜਪੁਰਾ ਤਲਵੰਡੀ ਸਾਬੋ ਗੋਬਿੰਦਵਾਲ ਸਾਹਿਬ ਥਰਮਲ ਪਲਾਂਟ, ਕਹਾ ਜੇ ਲੈਟ ਚਾਹੇ ਸਰਕਾਰ ਲਾਏ ਚਾਹੇ ਨਾ ਲਾਏ, ਕਹਾ 3513 ਕਰੋੜ ਰੁਪਇਆ ਸਾਲਾਨਾ 25 ਸਾਲ ਫਿਕਸ ਕਰਿਆ, ਕਹਾ ਵੀ ਉਹ ਦੇਣੇ, ਕਹਾ ਜੇ ਲਾਈਟ ਲਾਓ ਚਾਹੇ ਨਾ ਲਓ ਮਾਨੂੰ ਇਸ ਕੋਈ ਠੇਕਾ ਨਹੀਂ ਗਾ ਤੇਰੇ ਪਾ। ਔਰ ਪੰਜਾਬੀਆਂ ਨੂੰ 87,825 ਕਰੋੜ ਰੁਪਇਆ ਪੈ ਰਿਹਾ, ਕਹਾ ਇਹ ਤਾਂ ਦੇਣਾ ਪਵੇਗਾ। ਔਰ ਇਹ ਅਮਨ ਅਰੋੜਾ ਕਹਿ ਰਿਹਾ ਕਹਾ ਗੁਜਰਾਤ ਕੀ ਤਰਜਮਾ ਸਮਝੌਤੇ ਕਰੇਗਾ, ਇਹ ਪ੍ਰਾਈਵੇਟ ਥਰਮਲ ਪਲਾਂਟ ਕਾ ਜੋ ਕਹਾ ਇਸ ਕਦਰ ਭਾਰੀ ਪੈ ਰਹੇਗਾ, ਇਸੀ ਕਾਰਨ ਤੋਂ ਅੱਗ ਲੱਗ ਰਹੀ ਲਾਈਟ ਨੂੰ, ਕਹਾ ਤਾਂ ਹੀ ਤਾਂ ਇਤਨੀ ਮਹਿੰਗੀ ਹੋ ਰਹੀ, ਮਾਰੀ ਸਰਕਾਰ ਲਿਆਓਗਾ, ਕਾਂਗਰਸ ਪਾਰਟੀ ਹਟਾਓ ਝਾੜੂ ਲਿਆਓਗਾ, ਦੇਖੋ ਵੀ ਇਹ ਥਰਮਲ ਪਲਾਂਟ ਵੀ ਝਾੜੂ ਮਾਰਗਾ ਸਾਫ਼ ਕਰੇਂਗੇ, ਆ ਜਿਹੜੇ ਗੰਦ ਪੈ ਰਿਹਾ ਵਿੱਚ, ਇਹ ਕਹਿ ਲਓ ਵੀ ਇਹ ਪੱਕਾ ਹੋ ਗਿਆ ਵੀ ਜੇ ਵੋਟਾਂ ਪਵੇਗੀਆਂ ਕੱਲ੍ਹ ਨੂੰ ਆਮ ਆਦਮੀ ਪਾਰਟੀ ਦਾ ਜ਼ਿਆਦਾ ਚਾਂਸ ਬਣ ਰਿਹਾ, ਕਿਉਂਕਿ ਉਹ ਸਰਕਾਰ ਲੈਟ ਕੇ ਸਿਰ ਪਰ ਜੇ ਸਰਕਾਰ ਖੜੀ ਕਰ ਲਏਗੀ ਉਹ ਪੱਕੀ ਬਾਤ, ਇਹ ਬਾਤ ਪੱਕੀ। ਤਾਂ ਹੀ ਵੀਰ ਝੰਡਾ ਉਸ ਦਿਨ ਦਾ ਰੌਲਾ ਪਾ ਰਿਹਾ, ਕਹਾ ਵੀ ਲੈਟ ਨੂੰ ਕਾ ਕਰੇਂਗੇ ਟੈਟ, ਇਹੋ ਇਸੀ ਕਰ ਰਾਜਾ ਵੀਰ ਔਖਾ ਫਸ ਗਿਆ। ਚਲੋ ਖੈਰ ਜੀ, ਅੱਜ ਕੇ ਬੜੀਆਂ ਖਬਰਾਂ ਦੀਆਂ, ਹੋਰ ਖਬਰਾਂ ਦੇਖਣੀਆਂ ਸੁਣੀਆਂ ਪੜ੍ਹਨੀਆਂ, ਆ ਜਾਓ ਮਾਰੇ ਚੈਨਲਾਂ ਦੇ ਉੱਪਰ, ਆਜ ਨਿਊਜ਼ ਵਾਲਾ ਆਰ ਕੈਨੇਡੀਅਨ ਗੱਭਰੂਆ, ਇਹ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਤੁਸੀਂ ਪਰੇਸ਼ਾਨ ਹੋ, ਵਿਅਰਥ ਚ ਇੱਧਰ ਉੱਧਰ ਨਾ ਭਟਕੋ, ਸਹੀ ਜਗ੍ਹਾ ਸੰਪਰਕ ਕਰੋ ਜੋਤਿਸ਼ ਵਿਦਿਆ ਦੇ ਸਮਰਾਟ ਪੰਡਿਤ ਸ਼ਿਵ ਦਿਆਲ ਜੀ। ਪਰੇਸ਼ਾਨੀ ਜਿਵੇਂ ਪ੍ਰੇਮੀ ਪ੍ਰੇਮਿਕਾ ਚ ਝਗੜਾ, ਲਵ ਮੈਰਿਜ, ਵਿਦੇਸ਼ ਚ ਪੱਕਾ ਹੋਣਾ, ਬਿਮਾਰੀ ਚ ਦਵਾ ਨਾ ਲੱਗਣਾ, ਧੋਖੇਬਾਜ਼ ਪ੍ਰੇਮੀ ਪ੍ਰੇਮਿਕਾ, ਕਰਜ਼ਾ ਮੁਕਤੀ ਦਾ ਵਿਸ਼ੇਸ਼ ਹੱਲ ਜਾਣੋ, ਵਸ਼ੀਕਰਨ ਕਰਵਾਓ, ਮਨ ਚਾਹ ਪਿਆਰ ਪਾਓ, ਪਿਆਰ ਵਿੱਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ, ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਨਹੀਂ ਟੁੱਟਣ ਦੇਵਾਂਗਾ। ਸੰਪਰਕ ਕਰੋ 98 154 13 896।